This is the kela, and today we बनाएंगे of the smoothie. I tell you, very good smoothie. And first you look the kela. That's it. Okay, thank you. See, I cut the kela in the small pieces, and the kela is half wing and 3 half wing, and you इन्हें थले रखें. अगली समग्री अगली स्नैप च. Turn off the antioxidant. Blueberries ਤੁਸੀਂ ਆਪਣੇ ਹੱਥ ਨਾਲ ਪਾ ਸਕਦੇ ਜੇ ਤੁਸੀਂ ਆਪ ਖਾਣਾ. ਜੇ ਤੁਸੀਂ ਕਿਸੇ ਨੂੰ ਬਣਾ ਕੇ ਦੇਣਾ ਫਿਰ ਚਮਚੇ ਨਾਲ ਪਾਓ. I think this is blueberries is enough. Now is the turn of the frozen fruit. ਤੁਸੀਂ ਆਪ ਕੱਟ ਕੇ ਵੀ ਪਾ ਸਕਦੇ ਆ, ਪਰ ਮੈਨੂੰ ਕੱਟਣਾ ਥੋੜੇ ਔਖੇ ਲੱਗਦੇ, ਫਿਰ ਆਪਾਂ ਫਰੋਜ਼ਨ ਫਰੂਟ ਲੈ ਆਈਦਾ ਹੁੰਦਾ. ਤੇ this is the frozen fruit. ਹੁਣ ਇਹ ਚੱਲਾ ਉਹਦੇ ਵਿੱਚ. Now this is very important ਸਮੱਗਰੀ, chia and the flaxseed. ਇਹਦੇ ਨਾਲ ਤੁਹਾਨੂੰ ਬੜੀ ਚੁਸਤੀ ਫਰੁਸਤੀ and the ਮਰੂਸਤੀ ਮਿਲੂਗੀ. ਇਹਦਾ ਤੁਸੀਂ ਪਾ ਦਿਓ ਵਿੱਚ. This is also important. ਤੁਸੀਂ almond milk use ਕਰਨਾ ਕਿ coconut milk use ਕਰਨਾ. ਜੇ ਤੁਸੀਂ regular dairy product use ਕਰਦੇ ਆ ਫਿਰ ਤੁਹਾਡੇ 'ਚ ਬਹੁਤ ਸਾਰੀ ਫੈਟ ਆ ਸਕਦੀ ਹੈ. ਹਾਲਾਂਕਿ dairy product ਵਧੀਆ ਨੇ, ਪਰ I like this. ਓਕੇ, ਮੈਂ ਡਿਸਾਈਡ ਕੀਤਾ ਕਿ ਮੈਂ ਅੱਧਾ ਬਦਾਮ ਤੇ ਅੱਧਾ ਕੋਕੋਨਟ ਪਾਵਾਂਗਾ. ਇਹ ਮੂਡ ਤੇ ਡਿਪੈਂਡ ਹੁੰਦਾ, ਇਟਸ ਆਲ ਡਿਪੈਂਡ ਔਨ ਯੂਰ ਮੂਡ. ਬਾਕੀ ਤੁਸੀਂ ਡੇਅਰੀ ਪ੍ਰੋਡਕਟ ਪਾ ਸਕਦੇ ਆ ਆਪਣੇ ਆਪਣੇ ਹਿਸਾਬ ਨਾਲ. ਸੋ ਇੰਪੋਰਟੈਂਟ 2 ਅਗਸਤ 2017 ਮਹਾਰਾਜ, ਇਹ ਡੇਟ ਜ਼ਰੂਰ ਦੇਖ ਲਿਆ ਕਰੋ. ਤੇ ਡੇਅਰੀ ਫ੍ਰੀ, ਗਲੂਟਨ ਫ੍ਰੀ, सोया फ्री. और की भालते हैं बस. ये देखो कैसे जर्र से गिरा जा रहा है. ये देखो, ओ माय गॉड, ये तो घट गया है. ओ माय गॉड, ये भी देखो कि आपके पास पूरा दूध है भी कि नहीं. नहीं तो फिर और मिक्स करना पै सकता. आप फिर कोकोनट ते आ गए हैं. आ चेको, आ तो भरिया पे अपने को. आई थिंक दैट ओके वेरी इंपॉर्टेंट थिंग. 25 ग्राम प्रोटीन, BCA. आ पता नहीं अंग्रेजी ज़्यादा ਆਪਾਂ ਇੰਨੀ ਵੱਧ ਪੜ੍ਹਦੇ ਨਹੀਂ ਹੁੰਦੇ. ਇਹ ਬਰਥਡੇ ਕੇਕ ਫਲੇਵਰ ਮਹਾਰਾਜ 100% ਵੀ ਪ੍ਰੋਟੀਨ, ਇਹ ਵੀ ਪਾਵਾਂਗੇ. ਈਜ਼ੀ ਵੈਰੀ ਗੁੱਡ. ਥੋੜਾ ਜਿਹਾ ਜ਼ਿਆਦਾ ਬਣ ਗਿਆ ਸੀ, ਫਿਰ ਆਪਾਂ ਰੱਖਤਾ, ਫਿਰ ਐਕਸਰਸਾਈਜ਼ ਤੋਂ ਬਾਅਦ ਪੀ ਲਾਂਗੇ. ਤੇ ਆਹ ਵੀ ਬੜਾ ਹੈਲਦੀ ਬਣਾਇਆ ਮੈਂ. ਇਹਦੀ ਸਮੱਗਰੀ ਤੁਹਾਨੂੰ ਫਿਰ ਦੱਸਾਂਗੇ, ਸਾਰੀਆਂ ਗੱਲਾਂ ਇੱਕੋ ਦਮ ਨਹੀਂ ਦੱਸ ਦੇਣੀਆਂ ਹੁੰਦੀਆਂ. ਫਿਲਹਾਲ ਤੁਸੀਂ ਆਹ ਦੇਖੋ.